कुलवीर, लगदा 15 लाख तक खर्चा तो आऊ। देख लो जी सर, जाऊ अपना इन्ने सारने पैना कुलवीर, अपनी केड़ा बिरले ना पिट लगती है। वो बिरले ना तो पिट नहीं लगती, पर हुण धी दे विआह विच तुसीं पिट दिखाओगे गर्भ जसिया? सत श्री अकाल जीजा जी। सत श्री अकाल वीर जी। ओ सत श्री अकाल तो ठीक है, मैं जो किया उहदा ध्यान दिओ। ओ तो ठीक है जीजा जी, पहला तुसीं बैठो तो सही। ठीक है ठीक है। निम्मी पुत, आ चाह पानी लैके आओ, तुहाडे फुफड़ जी आए ने। आई मम्मी। हो जीजा जी, किवें आउणे होए? ओ मैं तो इत्थे लागे काम आया सी, थोड़ी भैन ने मैनू सुनेहा लाता कि निम्मी दे विआह दे तैयारियां ते नजर मारदा आवीं। चंगा कीता वीर जी तुसीं आए। सत श्री अकाल फुफड़ जी। सत श्री अकाल निम्मी पुत्र जी, किवें है साडी धी? ठीक है। मैं वडिया, तुसीं सुनाओ, पुआ जी नहीं आए? ओ ता हुण तेरे विआह दे सज तज के लद्द हो के ही आऊ। आखिर पुआ फुफड़ नानकिआं नालों किते घट ना रह जाण। तुसीं ऐदां ना सोचो जीजा जी, जिदा निम्मी इस घर की धी है उदा भैन भी इस घर की धी है, तुसीं तां बस ब्याह च रौनकां लाउण दीआं तैयारियां करो, बाकी खर्चा खुर्चा करन दी कोई लोड़ नहीं जीजा जी। और रौनक लाण नूं फुफड़ नूं तुसीं स्टेज ते चढ़ाउणा? अपनी रौनक लाण नूं तुसीं गाउण बजाउण वाला ते अरेंज नहीं करोगे? जे नहीं हुंदा तां मैनूं दस दिओ, मैं कर लूं। एवें नक ना बढ़ा दिओ मेरी सारिआं च। वीर जी अस तां वध तों वध तैयारियां कीतीआं होईआं ने, तुसीं किसी गल दी टेंशन ना लो। वाओ, मेरे विआह दीआं इन्नीआं तैयारियां, सोचो विआह किन्ना ग्रैंड होऊगा। आई एम सो एक्साइटेड। तैयारियां सवा हो रही हैं, इत्थे तां तैनूं रुखी सुखी विच विदा करन दा प्लान हो रिहा है। हाँ, एवें नहीं रुखी सुखी विदा हुंदी मैं तां मम्मी पापा दे चारों खुंजे ना हिला के जाऊंगी। हाँ बेटा, तेरे सारे चा पूरे होणगे, किसी चीज की कमी नहीं रहन दिंदे, तू बस खुश रहा कर। देखिया फुफड़ जी, मेरा विआह इदां दा होगा सारी दुनिया देखूगी, कोई कमी नहीं रहन देनी मेरे मम्मी पापा ने। हाँ तुसी देखी जायो। मेरे हुंदे कमी रह कदे जाऊ? आखिर समाज विच असीं मुंह दिखाना है, साडी नक उच्ची रहनी चाहीदी है। नाले तेरे नानके नानकी छक च फट्टे चकदे आउणगे कि नहीं? ओ तुसी फिकर ना करो जीजा जी, फट्टे चकदे नहीं, फट्टे पटदे आउणगे। फोन चक वीरे। हेलो, सत श्री अकाल भैणे। सत श्री अकाल वीरे, होर घर सब सुख सांद है? हाँ भैणे सब ठीक है, तू सुना किवें चलदियां निम्मी दे विआह दी तैयारियां? ओ वीरे इधर दियां छड, तू ये दस नानक छक दियां तैयारियां किवें चलदियां ने? मैं कर रहा भैणे जिन्ना हो सकू वध तो वध मैं करूं। देखी वीरे मेरी नक ना कटा दी, ਆਪਾਂ ਕਿਸੇ ਗੱਲੋਂ ਹੀਣੇ ਨਹੀਂ ਹੋਣਾ। ਨਿੰਮੀ ਦੇ ਫੁੱਫੜ ਨੇ ਤਾਂ ਮੈਨੂੰ ਸੁਣਾਉਣਾ ਵੀ ਸ਼ੁਰੂ ਕਰਤਾ। ਤੂੰ ਫਿਕਰ ਨਾ ਕਰ ਭੈਣੇ, ਨਾਨਕੇ ਦਾਦਕੇ ਤੋਂ ਵੱਧ ਕੇ ਕਰਨਗੇ, ਸਾਡੀ ਵੀ ਨੱਕ ਦਾ ਸਵਾਲ ਆ। ਬਸ ਮੇਰੇ ਵੀਰ ਆਹੀ ਸੁਣਨਾ ਸੀ, ਤੂੰ ਕੁਛ ਵੀ ਕਰ, ਨਿੰਮੀ ਦੇ ਵਿਆਹ ਦੀ ਨਾਨਕ ਸ਼ੱਕ ਇੱਦਾਂ ਦੀ ਲੈ ਕੇ ਆਈ ਕਿ ਨਿੰਮੀ ਦੇ ਦਾਦਕਿਆਂ ਦਾ ਸਾਰਾ ਲੁੰਗ ਲਾਣਾ ਦੇਖਦਾ ਰਹਿ ਜਾਵੇ, ਕਮੀ ਨਹੀਂ ਆਉਣੀ ਚਾਹੀਦੀ ਕਿਸੇ ਗੱਲ ਪਿੱਛੇ। ਮੇਰਾ ਵੀਰ ਧਿਆਨ ਰੱਖੀ, ਇਹਦੇ ਵਿੱਚ ਤੁਹਾਡੀ ਹੀ ਸ਼ੋਭਾ ਆ, ਸਮਝਿਆ? ਹਾਂ ਭੈਣ, ਮੈਂ ਇੰਝ ਕਰਦਾ, ਮੈਂ ਜਿਹੜੀ ਗੁੱਡੀ ਦੀ ਪੜ੍ਹਾਈ ਲਈ FD ਕਰਾਈ ਸੀ ਮੈਂ ਉਹ ਤੜਾ ਲੈਣਾ। ਫਿਰ ਗੁੱਡੀ ਦੀ ਪੜ੍ਹਾਈ ਦਾ ਕੀ ਬਣੂ? ਦੇਖੀ ਜੂ ਭੈਣੇ, ਹੁਣ ਉਖੜ 'ਚ ਸਿਰ ਦੇਣਾ ਹੀ ਪੈਣਾ। ਤੂੰ ਫਿਕਰ ਨਾ ਕਰ ਭੈਣੇ, ਮੈਂ ਕਰ ਲੂੰ ਔਖਾ ਸੌਖਾ ਹੋ ਕੇ ਮੈਨੇਜ। ਚੰਗਾ ਫਿਰ ਭੈਣੇ, ਸਤਿ ਸ਼੍ਰੀ ਅਕਾਲ। ਚੱਲ ਚੰਗਾ ਫਿਰ। ਕੀ ਹੋਇਆ ਮੰਮੀ, ਕੀ ਕਹਿੰਦੇ ਮਾਮਾ ਜੀ? ਕੁਛ ਨਹੀਂ, ਗੁੱਡੀ ਦੀ ਪੜ੍ਹਾਈ ਵਾਲੀ FD ਤੜਾ ਕੇ ਨਾਨਕ ਸ਼ੱਕ ਲੈ ਕੇ ਆਉਣ ਬਾਰੇ ਕਹਿ ਰਹੇ ਸੀ। ਅੱਛਾ, ਮਾਮੀ ਦਾ ਤਾਂ ਮੂੰਹ ਬਣ ਜੂ, ਨਾਲੇ ਗੁੱਡੀ ਦਾ ਕੀ ਬਣੂਗਾ? ਤੂੰ ਕਿਉਂ ਸੋਚਦੀ ਹੈ ਇਹ ਸਭ? ਤੂੰ ਆਪਣਾ ਮਨ ਨਾ ਹੌਲਾ ਕਰ, ਜਦੋਂ ਗੁੱਡੀ ਦਾ ਵਿਆਹ ਹੋਊ
आप बथेरा कर देंगे वो नाले यार नानक शक तो उन्होंने लैके आनी पऊ चाहे औखे लैके आन चाहे सौखे लैके आन आता टाइम उन्होंने देन का बनता ही आ नानक शक गल ता सही कही है नाले तू अपने लहंगे दे नाल मैचिंग चूड़े का डिजाइन भेज दे अपने मामे नू और लैके रख लू ठीक है मैं लहंगे नाल चूड़े का डिजाइन सिलेक्ट करके आनी हाँ होर भाई बचोलने की कहंदे आ फिर कुड़ी वाले कुड़ी वाले ने तो पूरा जोर लाया पिया थोड़ा घर भर देंगे अजकल सरकारी नौकरी जमीन जायदाद वाले मुंडे तरे पए आ किते देखो परमात्मा दा दिता बहुत कुछ है पर साड़ी कोई डिमांड नहीं बाकी जो उन्होंने करना अपनी धी वास्ते करना सानू किसी चीज की लोड़ नहीं ओ सच डैड हाँ बेटा निमी दा फोन आया सी अच्छा निमी ने प्री वेडिंग प्लान की है प्री वेडिंग पर बेटा इहदा खर्चा कौन करू निमी ने कहा है ते निमी दे मां-बाप ने करना होर तुसी करना ओहो ਬਈ ਇਹ ਤਾਂ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਦੇ ਨਾ ਚੋਚਲੇ ਨੇ ਮੁੰਡੇ ਦੇ ਵਿਆਹ ਦੇ ਉੱਤੇ ਹਰੇਕ ਨੂੰ ਸੂਟ ਸ਼ਗਨ ਡਿਜ਼ਾਈਨਰ ਕਾਰ ਭਾਂਤ ਭਾਂਤ ਤਰ੍ਹਾਂ ਦੀਆਂ ਮਿਠਿਆਈਆਂ ਬਹੁਤ ਫਾਲਤੂ ਖਰਚਾ ਬਈ ਉੱਤੋਂ ਆਹ ਨਵੀਂ ਜਨਰੇਸ਼ਨ ਦੀਆਂ ਨਵੀਆਂ ਨਵੀਆਂ ਡਿਮਾਂਡਸ ਇਟਸ ਟੂ ਮੱਚ ਓ ਡੈਡ ਪਲੀਜ਼ ਇਹ ਸਭ ਕਰਦੇ ਨੇ ਮੇਰੇ ਫਰੈਂਡਸ ਕੀ ਕਹਿਣਗੇ ਆਪਣੀ ਪ੍ਰੀ ਵੈਡਿੰਗ ਦਾ ਖਰਚਾ ਬਚਾ ਗਿਆ ਡੈਡ ਪਲੀਜ਼ ਮੇਰਾ ਤੇ ਨਿਮੀ ਦਾ ਬਹੁਤ ਮਨ ਹੈ ਡੈਡ चलो ठीक है बेटा तुसी करो अपने शौक पूरे मैनू कोई इतराज नहीं बाकी आ किसी चीज़ की जरूरत हुई तो मैनू दस दियो मैं रेंज करवा दूंगा थैंक यू डैड थैंक यू सो मच ओके बेटा गुरमीत भरा मुंडा व्यों लगा सुख नाल दिल वड्डा रख बुक्कल च गुड़ थोड़ी पनना ए दिन रोज रोज नहीं होना चोलने नक दा सवाल है मुंडे दा व्याह ता मैं धूम धाम नाल करूंगा हां ए होई ना गल मेरे लाग दा भी ध्यान रखियो कह देना प्रीत भैन नु मैं आई सी नाले बरात कुड़ी वाले दे घर शाही अंदाज नाल टुकनी चाहिदी है तैयारी खिच लो तुसी भी ओ बरात ता मेरे मुंडे दी दुनिया खड़खड़ के देखू हां चंगा मैं चलदी हां चंगा जी सत श्री अकाल जी निमी यू आर रियली लकी यार तेनू किन्ना चंगा मुंडा मिलिया गवर्नमेंट सर्विस ऊपर दी जमीन जायदाद वाला तेरी ता हर रीज पूरी करू लॉटरी लगी तेरी चल तेनू भी मिल जूगा इन्नी जेलस ना फील करे अगर मेथों चलन ता तू फील करेंगी पुछ क्यों क्यों अपने बैच दी जीना नहीं सी हुंदी हां उन्हें अपने ब्याह ते डिजाइनर सूट ज्वेलरी वाटरप्रूफ मेकअप और पता नहीं की कुछ कीता बहुत रॉयल वेडिंग हुई है ओदी अच्छा फिर इदे केडी को वड्डी गल है ए सब ता मेरे ब्याह दे विच भी होऊगा तन्नू पता डिजाइनर चीजा किन्नी महंगी हुंदियां ने तेरे पेरेंट्स अफोर्ड कर पाणगे लिसन खुशियां दे आगे ना कॉस्ट मायने नहीं रखदी हुंदी नाले जिंदगी च एक बार ता मौका आंदा है जदो कुड़ियां इन्ना स्पेशल फील करदियां ने नाले जिंदगी च दुल्हन बनन दा एहसास एक बार ही ता आंदा है सो मैं ता सब कुछ स्पेशल ही करूंगी समझी चल देख दे हां देख ली नाले अपनी उस ट्विंकल नु भी दस दी वड्डी आई ਸੁਣਿਆ ਨਿੰਮੀ ਦੀਆਂ ਗੱਲਾਂ ਨੂੰ ਕੁਲਵੀਰ ਕੌਰ ਅਸੀਂ ਆਪਣੀ ਲਾਡਲੀ ਦੇ ਹਰ ਚਾਹ ਪਗਾਉਣੇ ਨੇ ਸਾਰੇ ਸ਼ੌਕ ਪੂਰੇ ਕਰਨੇ ਨੇ ਪਰ ਪੈਸੇ ਕੁਛ ਨਾ ਕੁਛ ਤਾਂ ਕਰਨੇ ਹੀ ਪਊ ਤੁਸੀਂ ਰਘਵੀਰ ਨੂੰ ਫੋਨ ਕਰੋ ਉਹ ਆ ਗਿਆ ਹੋਣਾ ਇਕਲੌਤਾ ਭਾਈ ਹੈ ਉਹ ਕਰੂ ਹੋਰ ਪੈਸਿਆਂ ਦੀ ਮਦਦ ਤੂੰ ਠੀਕ ਕਹਿੰਦੀ ਹੈ ਕੁਲਵੀਰ ਮੈਂ ਕਰਦਾ ਫੋਨ हेलो हेलो बेटा जी सत श्री अकाल पापा जी सत श्री अकाल बेटा जी सत श्री अकाल हाँ जी पापा जी हो सब ठीक चली जा रही ब्याह दी तैयारियां ठीक चल रही जे तू हुंदा तो सब सांभ लैंदा पर मम्मी जी कैरियर भी तो जरूरी है तुसी किवें याद कीता इस वेले पुत
हो सके तो होर पैसे भेज दे, खर्चा बहुत हो रहा। मम्मी पापा मैं सैटल होने टाइम लगना, मैं जिन्ना कर सकता सी करता। तुसी थोड़ा जा देख के चलो। जानते हो पुत्र, सब समझते हैं, महंगाई बहुत है ना पुत्र, लख हजार चलते ने, शरीकों विच भी नत रखना पुत के नहीं। ठीक है पापा जी, मैं सोचा सी नैक्सट मंथ मैं अपने लिए छोटा जा घर लै लेना, इसलिए पैसे जोड़ रहा सी। चलो मैं कुछ महीने अपने फ्रेंड नाल एडजस्ट कर लेना। कर कर पुत, मैं तो लोग की कहणगे कि मुंडा बाहर क्या होया, प्यो रिटायर होया होया, कुड़ी दे ब्याह च आके मुंह ते मिट्टी मल गए। पुत्र तेरी शोभा सारी रिश्तेदारी जे कुछ करेगा, बाकी पुत मैं तो जो करना सी करी जाना। ठीक है जी, मैं पैसे भेज देना। सत श्री अकाल। सत श्री अकाल बेटा, सत श्री अकाल। लै कुलवीर, हो गया इंतजाम, हुण अपनी लाडली खुशी खुशी वदा होगी। कुलबीर, कुलबीर। हाँ जी। मेडिसिन दे। की होया थानू? दर्द उठा, तू मेडिसिन फड़ा। किन्नी बार कहा थानू किसी चज दे डॉक्टर नू दिखा लो। तुसी कदी मेरी सुनते हो? हुनु कदों दा थोड़ा ऑपरेशन होया हुंदा? मम्मी ना गल करवानी है, रुक जा। ओए तेनू ऑपरेशन दी पई है, खर्चे हो रही मान नहीं। बस कोई नहीं, ठीक हो जाऊंगा मैं। बहुत लापरवाही दिखा रहे हो तुसी अपनी सेहत नू लेके, ना बच्चों नू अपनी प्रॉब्लम दस रहे हो। बच्चों नू क्यों परेशान करना कुलवीर, उन्हों दा वक्त आ अपना कैरियर बनाउण दा, अपने सपने पूरे करन दा, ना कि साडी सेवा करन दा। ते कुलवीर कोई गल नहीं, मैनू कुछ ठीक नहीं लग रहा, आपा कुछ होर प्लान करते हैं। मैं कुछ नहीं सुनना, आ निम्मी दे व्याह तो बाद अपना इलाज करवाओ, जे थानू कुछ हो गया फिर। ओ तो शब शब बोल। अपनी कुड़ी मुंडे नूं पुछो, मैनूं तां उन्होंने कहा जी, मैं तां ही तुहानूं सारिआं नूं उत्थे बुला लिया। ओह तां अपने मैरिज दी प्री वेडिंग शूट करन गए होए ने। इह जरूर उन्हां दा सानूं इत्थे बुलाउणा ही प्री वेडिंग दा पार्ट होणा। मैनूं वी इंज ही लगदा गुरमीत सिंह। हाँ जी हाँ जी। ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਨਿੰਮੀ ਪੁੱਤ, ਤੁਸੀਂ ਹਾਰ ਕਿਉਂ ਪਾਏ ਨੇ? ਲੱਗਦਾ ਪੋਸਟ ਮੈਟ੍ਰਿਕ ਵੀ ਕਰਕੇ ਹੀ ਆਏ ਆ ਪਤੰਦਰ। ਪਾਪਾ ਜੀ, ਡੈਡੀ ਜੀ, ਅਸੀਂ ਕੋਰਟ ਮੈਰਿਜ ਕਰਵਾ ਲਈ। ਕੀ ਕਿਹਾ? ਫੁੱਫੜ ਜੀ, ਅਸੀਂ ਵਿਆਹ ਕਰਾ ਲਿਆ। ਵਿਆਹ? ਉਹ ਤੁਹਾਡਾ ਦਿਮਾਗ ਤਾਂ ਠੀਕ ਹੈ, ਕੀ ਬੋਲੀ ਜਾਂਦੇ ਹੋ? ਡੈਡ, ਇਟਸ ਟਰੂ। ਓਏ, ਅਸੀਂ ਤੁਹਾਡੇ ਵਿਆਹ ਦੀਆਂ ਤਿਆਰੀਆਂ 'ਚ ਦਿਨ ਰਾਤ ਕੀਤੀ ਪਈ ਹੈ ਅਤੇ ਤੁਸੀਂ ਕੋਰਟ ਮੈਰਿਜ ਕਰਵਾ ਲਈ? ਓਏ ਐਡੀ ਵੀਕ ਕੀ ਕਾਹਲੀ ਸੀ? ਉਹ ਚਾਰ ਦਿਨ ਤੁਹਾਡੇ ਤੋਂ ਹੋਰ ਇੰਤਜ਼ਾਰ ਨਹੀਂ ਹੋਇਆ? ਐਡੀ ਕਿਹੜੀ ਤੁਹਾਡੀ ਬੇਲਣੇ 'ਚ ਬਾਹਰ ਗਈ ਸੀ ਹੈ? ਉਹ ਬੋਲੋ। ਸੋਰੀ ਫੁੱਫੜ ਜੀ, ਸੋਰੀ ਡੈਡੀ ਜੀ, ਸੋਰੀ ਪਾਪਾ ਜੀ, ਅਸੀਂ ਜੋ ਕੁਝ ਵੀ ਕੀਤਾ
ਇਹਦੇ ਵਿੱਚ ਹੀ ਸਭ ਦਾ ਭਲਾ ਸੀ। ਉਹ ਤੁਸੀਂ ਪ੍ਰੀ ਵੈਡਿੰਗ 'ਤੇ ਗਏ ਸੀ ਜਾਂ ਸਾਡੇ ਸਿਰ ਸੁਭਾਅ ਪਾਉਣ, ਕੀ ਕਹਿਣਗੇ ਲੋਕ? ਉਹ ਕੀ ਜਵਾਬ ਦੇਵਾਂਗੇ ਸੀ ਤੁਹਾਡੀ ਬੇਵਕੂਫੀ ਦਾ? ਇਹੀ ਤਾਂ ਭੈੜ ਹੈ ਸਾਡੇ ਵਿੱਚ ਕਿ ਕੀ ਕਹਿਣਗੇ ਲੋਕ। ਅਸੀਂ ਲੋਕਾਂ ਬਾਰੇ ਸੋਚ ਸੋਚ ਕੇ ਆਪਣਾ ਨੁਕਸਾਨ ਕਰ ਲੈਂਦੇ ਹਾਂ। ਅਸੀਂ ਉਹਨਾਂ ਲੋਕਾਂ ਦੀ ਪਰਵਾਹ ਕਰ ਰਹੇ ਹਾਂ ਜੋ ਸਾਡੇ ਕੁਛ ਵੀ ਨਹੀਂ ਲੱਗਦੇ, ਤੇ ਉਹਨਾਂ ਰਿਸ਼ਤੇਦਾਰਾਂ ਦੀ ਪਰਵਾਹ ਕਰ ਰਹੇ ਹਾਂ ਜੋ ਸਾਨੂੰ ਸਿਰਫ ਆਪਣਾ ਹੋਣ ਦਾ ਦਿਖਾਵਾ ਕਰਦੇ ਨੇ। ਉਹ ਰਿਸ਼ਤੇਦਾਰ ਜਿਨ੍ਹਾਂ ਨੇ ਕਦੇ ਸਾਨੂੰ ਆਪਣਾ ਮੰਨਿਆ ਹੀ ਨਹੀਂ। ਉਹ ਸਾਰੇ ਸਮਾਜ 'ਚ ਸਾਡੀ ਨੱਕ ਕਟਵਾ ਕੇ ਤੇ ਸਾਨੂੰ ਰਿਸ਼ਤਿਆਂ ਦੇ ਲੈਕਚਰ ਦਿੰਦੇ ਹੋ? ਪਲੀਜ਼ ਮਾਮਾ ਜੀ, ਸਾਨੂੰ ਸਮਝਣ ਦੀ ਕੋਸ਼ਿਸ਼ ਕਰੋ, ਅਸੀਂ ਕੁਝ ਗਲਤ ਨਹੀਂ ਕੀਤਾ। ਉਹ ਕੀ ਸਮਝੀ ਅਸੀਂ? ਸਾਨੂੰ ਸਮਝਾਓ ਕੇਰਾਂ, ਕੱਲ੍ਹ ਤੱਕ ਲੱਖਾਂ ਮੰਗਾਂ ਮਨਵਾਉਣ ਵਾਲੇ ਅੱਜ ਝੱਟ-ਪੱਟ ਕੋਰਟ ਮੈਰਿਜ ਕਰਵਾ ਕੇ ਆ ਗਏ, ਉਹ ਵੀ ਸਾਨੂੰ ਦੱਸੇ ਬਿਨਾਂ। ਡੈਡ ਜੀ, ਅਸੀਂ ਤੁਹਾਨੂੰ ਦੱਸਦੇ ਤੁਸੀਂ ਸਾਡੀ ਗੱਲ ਬਿਲਕੁਲ ਨਹੀਂ ਮੰਨੀ ਸੀ। ਤੁਸੀਂ ਖੋਖਲੇ ਦਿਖਾਵੇ ਤੇ ਰੀਤੀ ਰਿਵਾਜਾਂ ਦਾ ਵਾਸਤਾ ਦੇ ਉਹੀ ਕਰਨਾ ਸੀ ਜੋ ਅਸੀਂ ਨਹੀਂ ਸੀ ਕਰਨਾ ਚਾਹੁੰਦੇ। ਕੀ ਨਹੀਂ ਕਰਨਾ ਚਾਹੁੰਦੇ ਸੀ ਤੁਸੀਂ? ਨਜਾਇਜ਼ ਖਰਚੇ। ਫੋਫੜ ਜੀ, ਵਿਆਹ ਦੋ ਦਿਲਾਂ ਦਾ, ਦੋ ਪਰਿਵਾਰਾਂ ਦਾ ਮਿਲਣ ਹੁੰਦਾ। ਇੱਕ ਜੋੜੀ ਦੇ ਰੂਪ ਵਿੱਚ ਇੱਕ ਮੁੰਡੇ ਕੁੜੀ ਦੇ ਜੀਵਨ ਦੀ ਨਵੀਂ ਸ਼ੁਰੂਆਤ ਦਾ ਦਿਨ ਹੁੰਦਾ ਜਿਹਦੇ ਵਿੱਚ ਮਾਂ ਬਾਪ ਅਤੇ ਆਪਣਿਆਂ ਦੀ ਆਸ਼ੀਰਵਾਦ ਦੀ ਲੋੜ ਹੁੰਦੀ ਹੈ, ਨਾ ਕਿ ਦਿਖਾਵੇ ਦੀ ਜਾਂ ਕਿਸੇ ਸ਼ੋਸ਼ੇਬਾਜ਼ੀ ਦੀ। ਤੁਸੀਂ ਸਾਡੇ ਵਿਆਹ 'ਤੇ ਲੱਖਾਂ ਖਰਚਣ ਨੂੰ ਤਿਆਰ ਹੋ ਗਏ, ਸਾਡੀਆਂ ਜਾਇਜ਼ ਨਜਾਇਜ਼ ਜ਼ਿੱਦਾਂ ਪੂਰੀਆਂ ਕਰਨ ਵਾਸਤੇ। ਮਾਮਾ ਜੀ ਨੇ ਆਪਣੀ ਕੁੜੀ ਤੱਕ ਦਾ ਫਿਊਚਰ ਦਾਅ 'ਤੇ ਲਗਾਤਾ। ਸਿਰਫ ਇੱਕ ਨਾਨਕ ਸ਼ਬਦ 'ਚ ਕੋਈ ਕਮੀ ਨਾ ਰਹਿ ਜੇ ਇਸ ਕਰਕੇ। ਤੇ ਫੁੱਫੜ ਜੀ, ਆਪਣੀ ਪੈੜ ਦਿਖਾਉਣ ਵਾਸਤੇ ਖੁਦ ਵੀ ਨਜਾਇਜ਼ ਖਰਚਾ ਕਰਦੇ ਰਹੇ ਤੇ ਦੂਜਿਆਂ ਤੋਂ ਵੀ ਕਰਾਉਂਦੇ ਰਹੇ। ਤੇ ਕਰਤਾਰੋ ਆਂਟੀ, ਸ਼ਾਹੀ ਵਿਆਹ, ਸ਼ਾਹੀ ਬਾਰਾਤ ਕਹਿ ਕੇ ਸਾਰੇ ਨੂੰ ਉਕਸਾਉਂਦੀ ਰਹੀ। ਤੇ ਮੇਰਾ ਭਰਾ ਆਪਣੇ ਘਰ ਦਾ ਸੁਪਨਾ ਛੱਡ ਕੇ ਭੈਣ ਦਾ ਘਰ ਵਸ ਜੇ, ਉਹਦੇ ਲਈ ਕਿਰਾਏ ਦੇ ਮਕਾਨ ਤੇ ਹੋਰ ਕਈ ਸਾਲਾਂ ਵਾਸਤੇ ਧੱਕੇ ਖਾਣ ਨੂੰ ਤਿਆਰ ਹੋ ਗਿਆ। ਤੇ ਮੇਰੀ ਭੈਣ, ਉਹਦਾ ਫਿਊਚਰ, ਉਹਦੀ ਸਟੱਡੀ ਸਭ ਦਾਅ 'ਤੇ ਲੱਗ ਗਈ। ਸਿਰਫ ਇਸ ਲਈ ਕਿ ਸਾਡਾ ਵਿਆਹ ਤੁਹਾਡੇ ਰਿਸ਼ਤੇਦਾਰਾਂ ਦੇ ਤੇ ਤੁਹਾਡੇ ਸਮਾਜ ਵਾਸਤੇ ਤਾਂ ਸਾਡੀ ਨੱਕ ਦਾ ਸਵਾਲ ਬਣ ਗਿਆ। ਇਹੀ ਨਹੀਂ ਪਾਪਾ ਜੀ, ਤੁਸੀਂ ਆਪਣੇ ਦਰਦ ਨੂੰ ਮਾਮੂਲੀ ਦਰਦ ਕਹਿ ਪੇਨਕਿਲਰ ਖਾਂਦੇ ਰਹੇ ਤੇ ਸਾਡੀਆਂ ਖੁਸ਼ੀਆਂ ਲਈ ਪੈਸਾ ਬਚਾਉਂਦੇ ਰਹੇ। ਤੁਸੀਂ ਆਪਣੀ ਮਿਹਨਤ ਪਸੀਨੇ ਦੀ ਕਮਾਈ ਨੂੰ ਸਾਡੇ ਵਿਆਹ 'ਤੇ ਪਾਣੀ ਦੀ ਤਰ੍ਹਾਂ ਵਹਾ ਕੇ ਕੀ ਖੱਟ ਲੈਂਦੇ? ਚਾਰ ਦਿਨ ਵਾਹ ਵਾਹ, ਫਿਰ ਕੀ ਹੋ ਜਾਂਦਾ ਜੋ ਹੁਣ ਨਹੀਂ ਹੋਇਆ? ਪਰ ਤੁਹਾਨੂੰ ਕਿਵੇਂ ਪਤਾ ਲੱਗਿਆ ਮੇਰੇ ਦਰਦ ਦਾ? ਮੈਂ ਤਾਂ ਅੱਜ ਤੱਕ ਆਪਣੇ ਬੱਚਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ, ਤੁਹਾਨੂੰ ਕਿਵੇਂ ਪਤਾ ਲੱਗਿਆ? ਪਾਪਾ ਜੀ, ਜਦੋਂ ਤੁਸੀਂ ਬਿਮਾਰ ਹੋਏ ਸੀ ਉਸ ਵੇਲੇ ਮੈਂ ਨਿੰਮੀ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ। ਜਦੋਂ ਨਿੰਮੀ ਤੁਹਾਡੇ ਕੋਲ ਆਈ ਫੋਨ 'ਤੇ ਮੈਂ ਸਭ ਕੁਝ ਸੁਣ ਲਿਆ ਸੀ। ਫਿਰ ਉਦੋਂ ਹੀ ਅਸੀਂ ਇਹ ਪਲਾਨ ਕੀਤਾ ਕਿ ਅਸੀਂ ਕੋਰਟ ਮੈਰਿਜ ਕਰਾ ਲਈਏ। ਪਾਪਾ ਜੀ, ਮੰਨਿਆ ਮੈਂ ਦੁਨੀਆ ਦੀ ਸਭ ਤੋਂ ਸੋਹਣੀ ਦੁਲਹਨ ਸਜਣ ਦਾ ਖਾਬ ਲਈ ਬੈਠੀ ਸੀ, ਲੇਕਿਨ ਮੇਰੇ ਇਸ ਖਾਬ ਨੂੰ ਪੂਰੀ ਕਰਨ ਦੀ ਕੀਮਤ ਤੁਹਾਡੀ ਜਾਨ ਹੋਵੇ ਮੈਨੂੰ ਮਨਜ਼ੂਰ ਨਹੀਂ। ਡੈਡ, ਪਾਪਾ ਜੀ, ਤੁਸੀਂ ਦੋਨੋਂ ਸਾਡੇ ਵਿਆਹ 'ਤੇ ਜੋ ਵੀ ਖਰਚਾ ਕਰਨ ਜਾ ਰਹੇ ਸੀ ਉਹ ਤੁਸੀਂ ਆਪਣੇ ਕੋਲ ਰੱਖੋ, ਆਪਣੇ ਲਈ ਖਰਚ ਕਰੋ। ਤੁਸੀਂ ਸਾਨੂੰ ਪੜ੍ਹਾਇਆ ਲਿਖਾਇਆ, ਇਸ ਕਾਬਿਲ ਬਣਾਇਆ ਕਿ ਅਸੀਂ ਆਪਣੇ ਸੁਪਨੇ ਖੁਦ ਪੂਰੇ ਕਰ ਸਕੀਏ। ਸਾਨੂੰ ਸਿਰਫ ਤੁਹਾਡੇ ਪਿਆਰ ਤੇ ਆਸ਼ੀਰਵਾਦ ਦੀ ਲੋੜ ਹੈ ਡੈਡ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਗੁਰਵਚਨ ਸਿਆ, ਕਹਿਣ ਨੂੰ ਤਾਂ ਆਪਾਂ ਵੱਡੇ ਹਾਂ ਪਰ ਇਹਨਾਂ ਬੱਚਿਆਂ ਨੇ ਸਾਨੂੰ ਛੋਟਾ ਕਰਤਾ। ਸਾਡੀ ਸੋਚ ਬਹੁਤ ਛੋਟੀ ਸੀ, ਅਸੀਂ ਦੁਨੀਆਦਾਰੀ ਦੀ ਦੇਖਾ ਦੇਖੀ 'ਚ ਆਪਣੀ ਉਮਰ ਭਰ ਦੀ ਕਮਾਈ ਨੂੰ ਐਵੇਂ ਹੀ ਵੇਸਟ ਕਰਨ ਲੱਗੇ ਸੀ। ਸਹੀ ਕਿਹਾ ਜੀ, ਅਸੀਂ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰ ਕੇ ਖੁਦ ਵੀ ਦੁਖੀ ਹੁੰਦੇ ਹਾਂ ਅਤੇ ਦੂਸਰੇ ਨੂੰ ਵੀ ਕਰਦੇ ਹਾਂ। ਅਸੀਂ ਖੁਸ਼ੀਆਂ ਮਨਾਉਣ ਦੇ ਚੱਕਰ ਵਿੱਚ ਕਿੰਨੀ ਟੈਨਸ਼ਨ ਪਾਲ ਰਹੇ ਸੀ। ਮੈਂ ਆਪਣੇ ਪੁੱਤ ਦੇ ਨਾਲ ਆਪਣੇ ਵੀਰ ਦਾ ਵੀ ਬਹੁਤ ਦਿਲ ਦੁਖਾਇਆ ਅਤੇ ਮਜਬੂਰ ਕੀਤਾ। ਮੈਨੂੰ ਮਾਫ਼ ਕਰ ਦੇ ਵੀਰੇ, ਮੈਂ ਆਪਣੀ ਝੂਠੀ ਨੱਕ ਦੀ ਆਕੜ ਚਾ ਕੇ ਅੰਨੀ ਹੋ ਗਈ ਸੀ। ਸਾਡੇ ਦੇਖੋ ਦੇਖੀ ਲੋਕ ਇਹੀ ਕਰਦੇ ਨੇ ਭੈਣੇ, ਨਾਨਕੇ ਸ਼ੱਕ ਨਾ ਹੋ ਗਈ, ਖਰਚੇ ਦਾ ਮੁਕਾਬਲਾ ਹੋ ਗਿਆ, ਜਿਹੜਾ ਜ਼ਿਆਦਾ ਕਰੂ ਉਹਦੀ ਲੱਤ ਉੱਤੇ। ਅਸੀਂ ਬਦਲਾਂਗੇ ਤਾਂ ਸਾਨੂੰ ਦੇਖ ਕੇ ਹੋਰ ਲੋਕ ਵੀ ਬਦਲਣਗੇ। ਸਾਡੇ ਬੱਚਿਆਂ ਨੇ ਸਾਡੀ ਸੋਚ ਬਦਲ ਕੇ ਰੱਖ ਦਿੱਤੀ। ਚੋਲ ਨੇ ਤੇਰਾ ਤਾਂ ਲੱਗ ਗਿਆ,
ਐਵੇਂ ਕਿਵੇਂ ਰਿਸ਼ਤਾ ਭਾਵੇਂ ਗੱਜ ਵੱਜ ਕੇ ਜੁੜਿਆ ਭਾਵੇਂ ਸਾਦੇ ਤਰੀਕੇ ਨਾਲ ਜੁੜਿਆ ਜੁੜਿਆ ਤਾਂ ਹੈ ਨਾ ਸਾਨੂੰ ਵਿਚੋਲਿਆਂ ਨੂੰ ਵੀ ਸਮਝਾਉਣਾ ਚਾਹੀਦਾ ਕਿ ਸਾਦੇ ਵਿਆਹ ਕਰਿਆ ਕਰੋ ਬਾਹਲਾ ਖਰਚ ਨਾ ਕਰਿਆ ਕਰੋ ਸਹੀ ਕਿਹਾ ਆਂਟੀ ਜੀ ਪਹਿਲਾਂ ਤਾਂ ਅਸੀਂ ਵਿਆਹ ਦੇ ਚਾਅ 'ਚ ਸਾਰੀ ਸੇਵਿੰਗਸ ਖਤਮ ਕਰ ਦਿੰਦੇ ਹਾਂ ਫਿਰ ਜਦੋਂ ਸੇਵਿੰਗਸ ਖਤਮ ਹੋ ਜਾਣ ਫਿਰ ਅਸੀਂ ਉਧਾਰ ਮੰਗ ਲੈਂਦੇ ਹਾਂ ਜਦੋਂ ਉਧਾਰ ਨਾਲ ਵੀ ਕੰਮ ਨਾ ਚੱਲੇ ਫਿਰ ਅਸੀਂ ਹੋਰ ਕਰਜ਼ਾ ਚੁੱਕ ਲੈਂਦੇ ਹਾਂ ਫਿਰ ਸਾਡੇ ਸਾਰੇ ਚਾਅ ਕਰਜ਼ਾ ਉਤਾਰਨ 'ਚ ਧੋਤੇ ਜਾਂਦੇ ਨੇ ਫਿਰ ਨਾ ਮਾਂ ਬਾਪ ਖੁਸ਼ ਨਾ ਨਵੀਂ ਵਿਆਹੀ ਜੋੜੀ ਖੁਸ਼ ਨਿੰਮੀ ਤੂੰ ਦੁਨੀਆ ਦੀ ਸਭ ਤੋਂ ਸੋਹਣੀ ਦੁਲਹਨ ਹੈ ਮੈਂ ਤੇਰੇ ਸਾਰੇ ਚਾਅ ਪੂਰੇ ਕਰੂੰਗਾ ਆਈ ਪ੍ਰੋਮਿਸ ਮੈਂ ਸੁਣਿਆ ਸੀ ਕਿ ਸੁਪਨਿਆਂ ਦੇ ਸਾਥੀ ਅਤੇ ਜੀਵਨ ਸਾਥੀ ਕਦੇ ਇੱਕ ਨਹੀਂ ਹੁੰਦੇ ਪਰ ਆਮ ਸੋ ਲੱਕੀ ਕਿ ਮੇਰੇ ਜੀਵਨ ਸਾਥੀ ਹੀ ਮੇਰੇ ਸੁਪਨਿਆਂ ਦਾ ਸਾਥੀ ਹੈ ਕਰਨ ਤੁਸੀਂ ਮੈਨੂੰ ਐਜ਼ ਅ ਹਸਬੈਂਡ ਮਿਲ ਗਏ ਮੈਨੂੰ ਦੁਨੀਆ ਦੀ ਸਾਰੀਆਂ ਖੁਸ਼ੀਆਂ ਮਿਲ ਗਈਆਂ ਆਈ ਲਵ ਯੂ ਕਰਨ ਆਈ ਲਵ ਯੂ ਟੂ ਨਿੰਮੀ ਆਈ ਐਮ ਸੋ ਲੱਕੀ ਟੂ ਹੈਵ ਯੂ ਇਨ ਮਾਈ ਲਾਈਫ ਵਾਹ ਜੀ ਵਾਹ ਬੱਚਿਓ ਜੇ ਤੁਸੀਂ ਖੁਸ਼ ਤੇ ਸਾਰੇ ਖੁਸ਼ ਸਾਨੂੰ ਸਮਝ ਆ ਗਿਆ ਕਿ ਖੁਸ਼ੀਆਂ ਆਪਣਿਆਂ ਨਾਲ ਮਨਾਈਆਂ ਜਾਂਦੀਆਂ ਨੇ ਨਾ ਕਿ ਪੈਸੇ ਨਾਲ ਨਜਾਇਜ਼ ਖਰਚੇ ਸਵਾਏ ਟੈਨਸ਼ਨ ਦੇ ਕੁਝ ਨਹੀਂ ਦੇ ਸਕਦੇ ਪੈਸੇ ਨੂੰ ਤਾਂ ਬਸ ਜ਼ਰੂਰਤਾਂ ਪੂਰੀਆਂ ਕਰਨ ਲਈ ਰੱਖਣਾ ਚਾਹੀਦਾ ਨਾ ਕਿ ਪੈਸੇ ਨੂੰ ਆਪਣੀਆਂ ਖੁਸ਼ੀਆਂ ਦਾ ਆਧਾਰ ਬਣਾ ਕੇ ਸ਼ੋਸ਼ੇਬਾਜ਼ੀ ਕਰਨੀ ਚਾਹੀਦੀ ਸਾਡੇ ਬੱਚਿਆਂ ਨੇ ਸਾਡਾ ਸਮਾਜ ਵਿੱਚ ਨੱਕ ਉੱਚਾ ਕੀਤਾ ਸਾਨੂੰ ਮਾਣ ਹੋਣਾ ਚਾਹੀਦਾ ਵਾਹ ਜੀ ਵਾਹ ਵਾਹ ਜੀ ਵਾਹ ਖੁਸ਼ ਰਹੋ ਬੱਚਿਓ ਖੁਸ਼ ਰਹੋ ਦੇਖੋ ਜੀ ਸਾਡਾ ਵਿਆਹ ਵੀ ਹੋ ਗਿਆ ਅਤੇ ਸਮਾਜ ਦੇ ਵਿੱਚ ਨੱਕ ਵੀ ਰਹਿ ਗਿਆ ਬਈ ਇੱਕ ਗੱਲ ਤਾਂ ਭਾਈ ਹੁਣ ਇਹ ਗੱਲ ਸਭਨਾਂ ਦੇ ਸਮਝ ਵਿੱਚ ਆਈ ਅਤੇ ਸਾਡੇ ਵਿਆਹ ਅਤੇ ਪੂਰੇ ਕਰਨ ਸਭਨਾਂ ਦੇ ਮਨਾਂ ਦੇ ਚਾਅ ਵਾਹ ਜੀ ਵਾਹ ਵਧਾਈਆਂ ਜੀ ਵਧਾਈਆਂ ਜੀ ਵਧਾਈਆਂ ਵਧਾਈਆਂ ਜੀ ਵਧਾਈਆਂ ਬਹੁਤ ਬਹੁਤ ਵਧਾਈਆਂ ਜੀ